आज बड़ी देर लाती जी। खैर ते ऐसी आहो बस हमें देर हो गई हो एंड दारियल चला गया सा। चलो तुसी हाथ मुंह धो लो मैं तुहाडे लई रोटी लेके आनी हां। की गल तबीयत ते चंगी है तुहाडी? की क्या है भैणदारी ने? उन्हें की कहना सी, खुल के गल ते करो। ओए दारी नहीं बोलन डई, ओ दुबईयों आए धर्म बोलन डे ने। एक रिटायर्ड रेलवे दे मुलाजम नाल रिश्तेदारी फापदी नहीं उन्हां नूं। हले असी केड़ा बख्त लिया कि साडी धी दे बख्त भी चंगे होंदे। इंज ना आखो, साडी धी वर्गी बख्तां वाली नहीं ना बख्तां वाली। बख्तां वाली होंदी ते साडे देश भी सोने की कलम नाल लुका के आंदी। हर पासे बारिशां होंदियां पैसियां दियां। इह दौर ही पैसे दा है, पैसे दा। लेखा वाली केड़ी गल है, इह ते बदलदे रहिंदे ने। इंज कह के रब दी नशुकरी कर रहे हो। शुक्री नहीं करन दे आया, ऐवें गल करन दे आया। खून पसीना एक करके पढ़ाया लिखाया भी ना लगा पिता। तू इन पूछया है कि आज जिस काम वास्ते गया सी की बढ़िया? मैं नहीं पूछया, रब सोना सिद्धियां पाएगा। ਐਵੇਂ ਆਪਣਾ ਦਿਲ ਖਰਾਬ ਕਰਦੇ ਹੋ। ਲੱਭ ਜਾਏਗੀ ਨੌਕਰੀ ਉਹਨੂੰ। ਮੈਂ ਤੁਹਾਡੇ ਲਈ ਰੋਟੀ ਲੈ ਕੇ ਆਉਂਦੀ। ਪੁੱਤਰ ਮੋਬਾਇਲ ਤੈਨੂੰ ਮੈਂ ਖੇਡਣ ਵਾਸਤੇ ਨਹੀਂ ਲੈ ਕੇ ਦਿੱਤਾ ਸੀ ਪੁੱਤਰ, ਸਾਡੇ ਵੱਲ ਵੀ ਧਿਆਨ ਕਰ, ਸਾਡੀ ਵੀ ਗੱਲ ਸੁਣ। ਉਹ ਜਿਸ ਨੌਕਰੀ ਵਾਸਤੇ ਤੂੰ ਗਿਆ ਸੈਂ, ਕੀ ਬਣਿਆ ਉਹਦਾ? ਅੱਬਾ ਜੀ ਤੁਹਾਨੂੰ ਤੇ ਹਰ ਵੇਲੇ ਕੋਈ ਨਾ ਕੋਈ ਗੱਲ ਚਾਹੀਦੀ ਹੁੰਦੀ ਕਰਨ ਵਾਸਤੇ। ਮੈਨੂੰ ਕੀ ਪਤਾ ਕੀ ਬਣਿਆ ਉਹਦਾ, ਇੰਟਰਵਿਊ ਤੇ ਆਏ ਉਹ ਕਹਿੰਦੇ ਪਏ ਸੀ ਦੱਸ ਦਿਆਂਗੇ। ਇਹ ਰੋਜ਼ ਦੀ ਗੱਲ ਏ, ਕੀ ਦੱਸਣਗੇ, ਕਦੋਂ ਦੱਸਣਗੇ? ਅੱਬਾ ਜੀ ਮੈਨੂੰ ਕੀ ਪਤਾ ਕਦੋਂ ਦੱਸਣਗੇ, ਕੀ ਦੱਸਣਗੇ? ਇੰਟਰਵਿਊ ਦੇ ਦਿੱਤਾ ਹੈ ਹੁਣ, ਮੈਨੂੰ ਕੁਛ ਨਹੀਂ ਪਤਾ ਹੈਗਾ। ਹਰ ਬੰਦਾ ਤਾਰੀਫ ਕਰ ਦਿੰਦਾ ਕਿ MBA 'ਚ ਨੰਬਰ ਬੜੇ ਅੱਛੇ ਆਏ ਨੇ, ਪਰ ਨੌਕਰੀ ਨੌਕਰੀ ਕੋਈ ਨਹੀਂ ਦਿੰਦਾ। ਮੈਂ ਤੇ ਆਪ ਤੰਗ ਆ ਗਿਆ ਇਸ ਗੱਲ ਤੋਂ। ਖੇਡਾਂ ਨਾ ਖੇਡ, ਭੈਣ ਦੇ ਬਾਰੇ ਸੋਚ। ਤੇਰੀ ਉਹ ਫੁੱਫੀ ਹੁਣ ਪਹਿਲੇ ਵਾਲੀ ਫੁੱਫੀ ਨਹੀਂ ਹੋ ਰਹੀ। ਇਹਦੀ ਦੁੱਖ ਵਾਲੀ ਕਿਹੜੀ ਗੱਲ ਹੈ? ਮੈਨੂੰ ਤੇ ਉਦੋਂ ਹੀ ਪਤਾ ਚੱਲ ਗਿਆ ਸੀ ਜਦੋਂ ਅਸਲਮ ਦੁਬਈ ਗਿਆ ਸੀ। ਤੁਹਾਨੂੰ ਆਪਣੀ ਭੈਣ ਦੀ ਜ਼ੁਬਾਨ ਤੇ ਬੜਾ ਮਾਣ ਸੀ, ਭੁਗਤੋ ਤਾਨੇ ਨਾ ਮਾਰ। ਕੁਛ ਕਰ ਸਕਣਾ ਤੇ ਕਰ, ਹੋਰ ਕੁਛ ਨਹੀਂ ਕਰ ਸਕਦਾ ਤੇ ਮੇਰੇ ਬੁਢਾਪੇ ਦੀ ਰਹਿਮ ਖਾ। ਮੇਰਾ ਕੀ ਕਸੂਰ ਹੈ? ਬਚਪਨ ਤੋਂ ਲੈ ਕੇ ਹੁਣ ਤੱਕ ਅਸਲਮ ਦਾ ਨਾਂ ਹੀ ਸੁਣਦੀ ਆਈ ਸਾਂ, ਤੇ ਹੁਣ ਉਹ ਨਾਂ ਵੀ ਮੇਰਾ ਨਹੀਂ ਰਿਹਾ। ਮੇਰੇ ਬੁੱਢੇ ਮਾਂ ਪਿਓ ਮੇਰੀਆਂ ਸੋਚਾਂ ਵਿੱਚ ਸਿਰ ਡਾ ਕੇ ਵਿਹਲੇ ਤੋਂ ਪਹਿਲਾਂ ਹੀ ਕਬਰਾਂ ਵੱਲ ਵੱਧਦੇ ਜਾਂਦੇ ਪਏ ਨੇ। ਮੈਨੂੰ ਸਮਝ ਨਹੀਂ ਲੱਗਦੀ ਮੈਂ ਕੀ ਕਰਾਂ। ਅਸਲਮ ਅਸਲਮ ਤੈਨੂੰ ਇੰਜ ਨਹੀਂ ਸੀ ਕਰਨਾ ਚਾਹੀਦਾ। ਸਮੀਨਾ ਤੈਨੂੰ ਪਤਾ ਹੈ ਅੰਮੀ ਮਾਮੇ ਕੋਲ ਕਿਉਂ ਆਈ ਹੈ? ਹਾਂ ਕਿਉਂ ਆਈ ਫੁੱਪੀ ਦੱਸ। ਤੇਰੇ ਤੇ ਮੇਰੇ ਰਿਸ਼ਤੇ ਦੀ ਗੱਲ ਪੱਕੀ ਕਰਨ। ਅਸਲਮ ਤੂੰ ਮੇਰੇ ਤੇ ਤਰਸ ਖਾਦਾ ਹੈ ਜਾਂ ਫਿਰ ਫੁੱਪੀ ਨੇ ਆਪਣੇ ਭਰਾ ਦਾ ਭਾਰ ਵੰਡਾਉਣ ਦੇ ਬਾਰੇ ਸੋਚਿਆ? ਇਹ ਕੀ ਆਖਣੀ ਪਈ ਹੈ ਚਲੀਏ, ਤੇਰੇ
तेरे च कादी कमी है कि तेरे ते मैं या मां तरस खाइए? सच्ची समझे ना ते तू जागे छो सब तो सुनी। शीशा क्यों ही टूटा है पुत्र? माँ जी, मैं ते नहीं पूछे कि रिश्ता क्यों ही टूटिया। गया पाज तकदीर दे नाल टूटा हो, कीमत ले जा साथों किसे मट दी इवे तकदीर अल्लाह दिलों कौन मोड़े हो, तकदीर पहाड़े पलट दीवे। खैर आ ना। वालेकुम सलाम पुत्र। लो जी दुआई रब दी, जिन्नी गर्मी है साल पई है ना कभी नहीं पई होनी इन्नी गर्मी, सारे निकलन दिया लगे पे। सोने रब दे काम ने ना बंदा ते किसे हाल ही च खुश नहीं। तौबा तौबा, गर्मी दे नाल मेरे मुंह गल भी नहीं हो रही, मैं तैनूं की दसां? नहीं मेरी ये पैने ना कोई लस्सी ना कोई पानी, दस दस ने। मैं अम्मी जी तुसी बैठो, शरबत मैं बनानी है। तीरा नहीं बेचारी। वाह भैन आ जा, सदके जावा तेरे कुड़ी नूं सुचज दिता है तू। यह कढ़ाई सिलाई जिहड़ी सिखाई ना, यह बड़ा ही चंगा काम किया। मैं सुनिया दारी ने रिश्ते वालों जवाब दे दिता, गई समझा दिन। बड़ा ही सोहना भैन उहदा ते घर बूआ है। दुनिया की कहड़ी शह वे जिहड़ी उहदे घर नहीं हैगी। सारियां लेखां दियां गल्लां ने भैन, कदी दारी नूं समीना तो वध होर कोई सुगड़ ते चंगी दुनिया च लगदी नहीं सी। हुण उहदे घर सब कुछ आ गया ते दिलां चों रिश्ते निकल गए ने। क्या नहीं तां तू ठीक है मेरी ये भैने, पर बुरा ना मनाई भैन आजरा, अपनी समीना विच भी कमी ते हैगी है ना। बस अगे कुछ ना कही भैन, कोई कमी नहीं मेरी धी च, कोई कमी नहीं। सोने रब दे काम ने मेरी धी नूं रिश्तियां दी भी कोई कमी नहीं, बड़े रिश्ते। बस मेरे पुत्र की नौकरी लग जाए फिर वेखी किड्डी धूम धाम नाल व्याहुंदा अपनी भैन नूं। नी भैन आजरा, तू तो गुस्सा ही घर गई है। कोई ऐसी गल नहीं मम्मी, इही काम करनी आ। मेरे हाथ च तीन चार बड़े चंगे मुंडिया के रिश्ते है ने, कोई एक बारी वेख विखा तो लवो। हां जी अच्छा अच्छा पुत्र, दिल कटन दिया है। तौबा तौबा। ले भैन रसूला की वेखे ना, मुंडा वेखन जावांगे है, मैं इन्हां दे प्यो नाल भी गल कर ला ना, ठीक है ना? सर अनवर साहब आ रहे ने। बस ठीक है, तू हुण जा। जी सर। जी सर। ओ बुजुर्गो, टोटला च फिर गलत हो गया जे। ओ सोणियो, ओ साडी रात ते साडे हथ रहन दिओ। अज रसूला आई सी, कहंदी सी दारी मिली सी ते ओ कहंदी सी रिश्ता टुट गया ते ओ रिश्ते लेके आ गई है। हां तुसी गुस्सा क्यों करदे हो? जिथे बेरी होएगी उथे वट्टे ते आउणगे। फिर तू की चाहनी है? मां प्यो की चाहंदे ने? एहो ही चाहंदे ने, धियां दा भार लख जाए, अपने घर टुर जान, खुश रहन। गल तो तेरी ठीक है, पर कोई रिश्ता भी तो लगे ना। जिस काम गया सी अज की बनया, की बना के आया? आपे ही पूछ लो। ओए खावर पुत्र,
और जिस काम से नौकरी से गया सा की जवाब दिता उन्होंने की किया तेन अबा जी मैं जान के थोड़ी करना वा जिथे जाना वा नौकरी सिफारशा पहले ही भारी पै जाती मेरी डिग्रिया से मैं आप अक गया वा सारा दिन बाहर खजल अंदर हो घर आके अखबार हो ऐसा ना क्या कर मेरा पुत्र तेन क्यों खार करना साडा ते सारा कुछ तू ही बुढ़े हो गया ना पता नहीं लगता की मुंह कह देता है कहना मेरा कर ए मैं तेरी नौकरी का बंदोबस्त किया ही एलकार इस पते ते पहुंच जा अब्बा जी ਇਹ ਕੰਪਨੀ ਇਸ ਕੰਪਨੀ ਲਈ ਤੇ ਮੈਂ ਪਿਛਲੇ 6 ਮਹੀਨੇ ਤੋਂ ਖਵਾਰ ਹੋ ਰਿਹਾ ਕਰੀਨਾ ਤੂੰ ਤੇ ਮੇਰਾ ਸ਼ਹਿਜ਼ਾਦਾ ਪੁੱਤ ਨੇ ਸ਼ਹਿਜ਼ਾਦਾ ਇਤਰ ਦਿਲ ਲਾ ਕੇ ਕੰਮ ਕਰੀ ਤੇਰੀ ਗੱਡੀ ਦੀ ਅਗਲੀ ਸੀਟ ਤੇ ਤੇਰੇ ਨਾਲ ਮੈਂ ਬਹਿਣਾ ਬਿਲਕੁਲ ਟਾਈਮ ਸਿਰ ਨਾ ਸਵੇਰੇ ਸਵੇਰੇ ਪਹੁੰਚ ਜਾਵੀਂ ਠੀਕ ਹੈ ਬਾਜੀ ਮੈਂ ਸਵੇਰ ਟਾਈਮ ਤੇ ਪਹੁੰਚ ਜਾਵਾਂਗਾ ਬੜੀ ਮਿਹਰਬਾਨੀ ਹੈ ਬਾਜੀ इंटरव्यू शुरू हो गया यार ताड़े जो खावर के दाना है जी मेरा फरमाओ समझ नहीं आई दस्या कुछ नहीं है खाव ओ पुत्र खावर है ओ मैं पुत्र जिहड़ा तैनू कार्ड दिता सी तेन उ नौकरिया से भेजा सी उन्होंने की जवाब दिता हो गया कि नहीं की कुछ दसिया ही नहीं दस दसदा क्यों नहीं प्यो नू अबा जी एक बड़े वड्डे स्टोर च मैं नौकरी लभ ली सवेर तो उत्थे चला जावांगा तुहाडी बड़ी मेहरबानी हुण इस गल नू छड्ड दिओ आकड़ किन्नी है इस मुंडे दे विच सवाल ही पैदा नहीं होता जिसे मैं भेजा सी कार्ड से कि उसे नौकरी नहीं लभदी इन्हें स्टोर च नौकरी करनी ना इन्ना पढ़ाण लिखाण का फायदा की होया जे स्टोर च नौकरी करनी है तो खोटा सिक्का है खोटा सिक्का भाईजान तुसी जिहड़ी गल मैनू दसी है उही गल अम्मी अबू नू क्यों नहीं दस देंदे तुसी कोई गुनाह नहीं कीता एक चंगा काम ही कीता है डरन वाली केड़ी गल है तुसी कहो तो मैं नहीं नहीं तैनू मेरी सौ किसी नू कुछ नहीं दसेंगी अब्बा जी ने यह गल बिल्कुल नहीं मननी पर तेरे सिर की कसम मैं झूठ नहीं बोलता पिया तैन बिल्कुल सच दसिया है मैनू अफसर बनने का कोई शौक नहीं गा जिहड़ी रुखी सुखी मिलती भी है गुजारा हो जाएगा पर मेरा वादा है तेरे नाल मैं तेरा व्याह अच्छे तरीके नाल अच्छी जगह ते करांगा भाईजान तुसी बहुत ही चंगे हो पर मैं व्याह नहीं करना मैं इत्थे सारी हयाती तुहाडे कोल रहना है पर मैनू तुहाडी फिक्र लगी कि अब्बा जी नहीं नहीं पागल तू क्यों फिक्र करनी पई है चली हो गई है तू कुछ नहीं होता सुबह तक सब दे मूड ठीक हो जाने आखिर माँ प्यो तो साढ़े ही ने ना है ना Thank you.
ਆਖਿਆ ਭੈਣ ਆ ਜਰਾ ਘਰੇ ਹੈ ਲੰਗਾ ਭੈਣ ਲੰਗਿਆ ਅਸਲਾਮ ਅਲੈਕਮ ਵਾਲੇਕਮ ਅਸਲਾਮ ਬਹਿ ਜਾ ਆਇਆ ਖੈਰ ਦੇ ਗਈ ਹੈ ਅੱਜ ਮੇਰੀ ਭੈਣ ਲੰਮੀ ਪਈ ਖੈਰ ਹੀ ਹੈ ਬਸ ਸੋਚਾਂ ਤੇ ਫਿਕਰਾਂ ਦੇ ਨਾਲ ਬੰਦਾ ਅੱਧਾ ਨਹੀਂ ਰਹਿੰਦਾ ਹੁਣ ਵੇ ਨਾ ਖਾਵਰ ਹੈ ਪੁੱਤਰ ਮੇਰਾ ਕੋਈ ਸਵਾਦ ਦੀ ਨੌਕਰੀ ਨਹੀਂ ਮਿਲਦੀ ਪਈ ਤਸਮੀਨਾ ਤੇ ਉਹਦੇ ਲਈ ਰਿਸ਼ਤਾ ਕੋਈ ਨਹੀਂ ਹਾਏ ਨਾ ਫਿਕਰ ਕਰ ਨੀ ਮੇਰੀ ਇਹ ਭੈਣੇ ਮੈਂ ਤੇਰਾ ਭਾਰ ਹੀ ਮਡਾਉਣ ਤੇ ਆਈ ਹਾਂ ਐਸਾ ਰਿਸ਼ਤਾ ਲੱਭ ਕੇ ਲਿਆਈ ਹਾਂ ਕਿ ਯਾਦ ਕਰੇਂਗੀ ਸਾਰੀ ਜ਼ਿੰਦਗੀ ਆਪਣੀ ਬਰਾਦਰੀ ਦਾ ਹੀ ਮੁੰਡਾ ਹੈ ਉੱਚਾ ਲੰਮਾ ਜਵਾਨ ਸੋਹਣਾ ਵੀ ਕਰਦਾ ਕੀ ਹੈ ਮੁੰਡਾ ਕੀ ਕੰਮ ਕਰਦਾ ਹੈ ਤੇ ਉਮਰ ਕਿੰਨੀ ਹੈ ਉਹਦੀ ਹਾਏ ਲਵੇਖਾ ਉਮਰ ਉਹਦੀ ਆਪਣੇ ਖਾਵਰ ਜਿੰਨੀ ਹੈ ਨੀ ਮੇਰੀ ਇਹ ਭੈਣੇ ਕਿਸੇ ਵੱਡੀ ਕੰਪਨੀ ਦੇ ਵਿੱਚ ਨਾ ਮੈਨੇਜਰ ਲੱਗਾ ਹੈ ਉਹਨੂੰ ਮਕਾਨ ਘਰ ਕਾਰੋਬਾਰ ਗੱਡੀ ਗੁੱਡੀ ਸਭ ਜਿਹੜੀ ਹੈ ਨਾ ਕੰਪਨੀ ਵੱਲੋਂ ਹੀ ਮਿਲੀ ਤੇ ਮੈਂ ਸੋਚਿਆ ਆਪਣੀ ਸਮੀਨਾ ਕੋਲੋਂ ਵੱਧ ਕੇ ਸੁਗੜ ਪੜ੍ਹੀ ਲਿਖੀ ਤੇ ਚੰਗੀ ਕੁੜੀ ਕਿੱਥੋਂ ਲੱਭ ਸਕਦੀ ਹੈ ਅੱਜ ਤੇ ਸ਼ਮੀਮ ਨਹੀਂ ਆਏ ਤੁਸੀਂ ਤੇ ਕਹਿੰਦੇ ਸੀ ਤੁਹਾਡੇ ਨਾਲ ਹੀ ਆਣਗੇ ਬਸ ਧੀਏ ਉਹ ਕਹਿਣ ਨੂੰ ਤੇ ਮੇਰੀ ਨਾਂ ਨੇ ਪਰ ਯਕੀਨ ਕਰ 6-6 ਮਹੀਨੇ ਤੱਕ ਮੈਨੂੰ ਵੀ ਨਹੀਂ ਮਿਲਦੀ ਕੀ ਕਰੇ ਵਿਚਾਰੀ ਘਰ ਦੇ ਕੰਮਾਂ ਤੋਂ ਉਹਨੂੰ ਵਿਹਲੀ ਨਹੀਂ ਮਿਲਦੀ ਵੈਸੇ ਹੈ ਬੜੀ ਚੰਗੀ ਤੁਸੀਂ ਤਾਂ ਕੁਝ ਲਿਆ ਹੀ ਨਹੀਂ ਦੇਖਣਾ ਜੀ ਘਰ 'ਚ ਕੋਈ ਵੱਡਾ ਹੁੰਦਾ ਤੇ ਹੋਰ ਗੱਲ ਸੀ ਬਸ ਮੈਂ ਹੀ ਇਸ ਘਰ 'ਚ ਵੱਡਾ ਹਾਂ ਮੈਨੂੰ ਸਾਰਾ ਕੁਝ ਪਤਾ ਹੈ ਪੁੱਤਰ ਮੈਂ ਹੁਣ ਅੱਲਾ ਦੇ ਕੰਮ ਨੇ ਇਹਦੇ 'ਚ ਕੌਣ ਦਖਲ ਦੇ ਸਕਦਾ ਤੁਸੀਂ ਬੇਟਾ ਜੀ ਨੌਕਰੀ ਕਿੱਥੇ ਕਰਦੇ ਹੋ ਜੀ ਮੈਂ ਇੱਕ ਮਲਟੀਨੈਸ਼ਨਲ ਕੰਪਨੀ ਵਿੱਚ ਅਸਿਸਟੈਂਟ ਮੈਨੇਜਰ ਹਾਂ ਕਿੰਨੀ ਦੇਰ ਹੋਈ ਤਾਂ ਨੌਕਰੀ ਕਰਦੇ ਹਾਂ ਸੱਚੀ ਪੁੱਛੋ ਤੇ ਅੱਜ ਤੋਂ 1.5 ਵਰ੍ਹਿਆਂ ਪਹਿਲੇ ਤੱਕ ਮੈਂ ਨੌਕਰੀ ਵਾਸਤੇ ਸੜਕਾਂ 'ਤੇ ਧੱਕੇ ਖਾਂਦਾ ਫਿਰਦਾ ਸੀ ਪਰ ਇੱਕ ਦਿਨ ਅੱਲਾ ਦੇ ਇੱਕ ਨੇਕ ਬੰਦੇ ਨੇ ਮੇਰੀ ਬਾਂਹ ਫੜ ਲਈ ਅਤੇ ਮੈਨੂੰ ਰਾਏ ਲਾ ਦਿੱਤਾ ਅਤੇ ਅੱਜ ਮੈਂ ਕੰਪਨੀ ਵਿੱਚ ਅਸਿਸਟੈਂਟ ਮੈਨੇਜਰ ਫਾਈਨਾਂਸ ਹਾਂ ਬਸ ਇਹ ਸਮਝ ਲਓ ਰੱਬ ਸੋਹਣੇ ਤੋਂ ਬਾਅਦ ਉਹਦਾ ਹੀ ਅਹਿਸਾਨ ਮੈਨੂੰ ਉਸ ਦਿਨ ਉਹ ਨਾ ਮਿਲਦਾ ਤਾਂ ਮੈਂ ਇਸ ਮੁਕਾਮ 'ਤੇ ਨਾ ਪਹੁੰਚਦਾ ਮੈਨੂੰ ਤੇ ਉਹ ਮੁਲਾਕਾਤ ਅੱਜ ਵੀ ਉਂਝ ਹੀ ਯਾਦ ਹੈ ਜਿਵੇਂ ਕੱਲ੍ਹ ਦੀ ਗੱਲ ਹੋਵੇ ਕੀ ਗੱਲ ਹੈ ਖਾਸੇ ਪਰੇਸ਼ਾਨ ਲੱਗ ਰਹੀ ਤੁਹਾਨੂੰ ਕੀ ਪਤਾ ਹੋਵੇ ਕਿ ਮੈਂ ਕਿਹੜੇ ਪਹਾੜ ਥੱਲੇ ਆ ਗਿਆ ਮੇਰਾ ਭਾਰ ਬਣਾਉਣ ਵਾਲਾ ਕੋਈ ਵੱਡਾ ਹੁੰਦਾ ਅਤੇ ਅੱਜ ਮੈਂ ਤੁਹਾਨੂੰ ਐਡਾ ਪਰੇਸ਼ਾਨ ਨਜ਼ਰ ਨਾ ਆਉਂਦਾ ਖੈਰ ਪਰੇਸ਼ਾਨ ਤਾਂ ਮੈਂ ਵੀ ਹੈਗਾ ਮੇਰਾ ਵੀ ਭਰਾ ਕੋਈ ਨਹੀਂ ਹੈਲੋ ਇਹ ਕਾਰਡ ਰੱਖ ਲਓ ਸ਼ਾਇਦ ਇਹਦੇ ਨਾਲ ਤੁਹਾਡਾ ਕੋਈ ਪਾਰ ਹੌਲਾ ਹੋ ਜਾਏ ਤੁਸੀਂ ਕਿੱਥੇ ਚੱਲੇ ਹੋ ਇੱਕ ਵੱਡੇ ਜਿਹੇ ਸਟੋਰ 'ਚ ਨੌਕਰੀ ਮੈਨੂੰ ਉਡੀਕ ਰਹੀ ਹੈ ਨਾਂ ਕੀ ਸੀ ਉਹਦਾ ਠੀਕ ਉਹਦਾ ਨਾਮ ਖਾਵਰ ਭੈਣ ਤੁਹਾਡਾ ਫੋਨ ਹੈ ਅੱਛਾ ਤੁਸੀਂ ਵੀ ਲਵੋ ਨਾ ਮੈਂ ਇੱਕ ਮਿੰਟ 'ਚ ਫੋਨ ਸੁਣ ਕੇ ਭੈਣ ਮੁੰਡਾ ਚੰਗਾ ਹੈ ਸਾਨੂੰ ਪਸੰਦ ਆਇਆ ਮੈਂ ਕਦੀ ਘਾਟੇ ਦਾ ਰਿਸ਼ਤਾ ਵਿਖਾਇਆ ਹੀ ਨਹੀਂ ਆਂਟੀ ਸ਼ਮੀਮ ਦਾ ਫੋਨ ਸੀ ਤੇ ਉਹ ਆਉਣ ਵੱਲੋਂ ਮਾਜ਼ਰਤ ਕਰ ਰਹੇ ਸੀ ਕੋਈ ਗੱਲ ਨਹੀਂ ਅੱਛਾ ਬੇਟਾ ਜੀ ਜਿੱਥੇ ਤੁਸੀਂ ਕੰਮ ਕਰਦੇ ਹੋ ਉਸ ਕੰਪਨੀ ਦਾ ਮਾਲਕ ਇਕਬਾਲ ਹੈ ਜੀ ਜੀ
ਤੁਸੀਂ ਜਾਣਦੇ ਹੋ ਉਹਨਾਂ ਨੂੰ? ਨਹੀਂ ਮੈਂ ਜਾਣਦਾ ਤੇ ਨਹੀਂ, ਮੈਂ ਉਹਨਾਂ ਦੇ ਭਰਾ ਕੋਲ ਕੰਮ ਕਰਨਾ। ਅੱਛਾ ਅੱਛਾ ਅੱਛਾ, ਚਲੋ ਛੱਡੋ ਇਹ ਗੱਲਾਂ, ਕੋਈ ਕੰਮ ਦੀ ਗੱਲ ਵੀ ਕਰ ਲਓ। ਖਾਲਾ ਜੀ, ਗੱਲ ਇਸ ਤਰ੍ਹਾਂ ਹੈ ਕਿ ਕੁੜੀ ਘਰ ਸੰਭਾਲਣ ਵਾਲੀ ਹੋਣੀ ਚਾਹੀਦੀ ਹੈ ਤੇ ਮੇਰੀਆਂ ਭੈਣਾਂ ਨੂੰ ਆਪਣੀਆਂ ਭੈਣਾਂ ਸਮਝ। ਉਹ ਤਾਂ ਠੀਕ ਹੈ ਬੇਟਾ ਜੀ, ਪਰ ਮਤਲਬ ਇਹ ਕਿ ਸਾਡੀ ਧੀ ਕੁਦਰਤੀ ਤੌਰ 'ਤੇ ਮੈਨੂੰ ਆਂਟੀ ਸ਼ਮੀਮ ਨੇ ਤੁਹਾਡੇ ਬਾਰੇ 'ਚ ਦੱਸ ਦਿੱਤਾ ਸੀ ਅਤੇ ਨਾਲੇ ਉਹਨਾਂ ਨੇ ਤੁਹਾਡੀਆਂ ਤਾਰੀਫਾਂ ਹੀ ਬਹੁਤ ਕੀਤੀਆਂ ਨੇ। ਮੈਂ ਖਾਵਰ ਦਾ ਪਿਓ ਹਾਂ ਅਤੇ ਮੈਂ ਖਾਵਰ ਦੀ ਮਾਂ। ਖਾਵਰ ਮਾਂ ਜੀ, ਖਾਵਰ ਕਿੱਥੇ? ਹੋਸ ਚੱਲੇ ਨੇ ਤੇ ਮੈਨੂੰ ਉਹਦਾ ਸ਼ੁਕਰੀਆ ਅਦਾ ਕਰਨ ਦਾ ਮੌਕਾ ਵੀ ਨਹੀਂ ਦਿੱਤਾ। ਪੁੱਤਰ, ਸ਼ੁਕਰੀਆ ਤੇ ਹੁਣ ਉਹ ਤੇਰਾ ਅਦਾ ਕਰੇਗਾ, ਤੂੰ ਉਹਦੀ ਬਾਂਹ ਜੋ ਬਣ ਗਿਆ, ਉਹਦਾ ਪਾਰ ਜੋ ਵੰਡ ਲਿਆ। ਹੁਣ ਸਾਡੇ ਦੋ ਪੁੱਤਰ ਨੇ, ਇੱਕ ਖਾਵਰ ਤੇ ਇੱਕ ਹਾਸ਼ਮ। ਕਿੱਥੇ ਵੇ, ਕਿੱਥੇ ਨੌਕਰੀ ਕਰਦਾ ਹੈ, ਕੋਈ ਅਤਾ ਪਤਾ ਹੈ ਉਹਦਾ? ਆਹੋ ਪੁੱਤਰ, ਇਹ ਲੈ, ਇੱਥੇ ਤੂੰ ਜਾ ਕੇ ਉਹਨੂੰ ਮਿਲ ਲਵੀ। ਮੈਂ ਇਹਨੂੰ ਜ਼ਰੂਰ ਮਿਲਾਂਗਾ, ਆਪਣੇ ਮੌਸਮ ਨੂੰ ਮੈਂ ਜ਼ਰੂਰ ਮਿਲਾਂਗਾ। ਭਾਈ ਜਾਨ, ਇਹੋ ਜਿਹੀ ਗੱਲਾਂ ਨਾ ਕਰਿਆ ਕਰੋ। ਫਿਰ ਕਿਹੋ ਜਿਹੀ ਗੱਲਾਂ ਕਰਿਆ ਕਰੋ? ਇਸ ਘਰ ਦੇ ਵਿੱਚ ਇੱਕ ਤੂੰ ਹੀ ਤੇ ਜਿਹੜੀ ਮੇਰੀ ਗੱਲ ਸੁਣ ਲੈਂਦੀ ਹੈ। ਅੱਬਾ ਜੀ, ਕੀ ਹੋਇਆ ਅੱਬਾ ਜੀ? ਕੁਛ ਨਹੀਂ ਪੁੱਤਰ, ਮਾਫ ਕਰ ਦੇ ਆਪਣੇ ਪਿਓ ਨੂੰ, ਮਾਫ ਕਰ ਦੇ। ਹੋਇਆ ਕੀ ਅੱਬਾ ਜੀ? ਅਸੀਂ ਤੇ ਤੈਨੂੰ ਸਮਝੇ ਹੀ ਨਹੀਂ, ਸਾਰੀ ਜ਼ਿੰਦਗੀ ਤੈਨੂੰ ਖੋਟਾ ਸਿੱਕਾ ਹੀ ਸਮਝਦੇ ਰਹੇ ਹਾਂ, ਪਰ ਤੂੰ ਉੱਥੇ ਸੁੱਚੇ ਮੋਤੀਆਂ ਤੋਂ ਵੀ ਸੁੱਚਾ ਨਿਕਲਿਆ, ਮਾਫ ਕਰ ਦੇ ਪੁੱਤਰ। ਪਰ ਅੱਬਾ ਜੀ, ਮੈਨੂੰ ਦੱਸੋ ਤਾਂ ਸਹੀ ਕਿ ਹੋਇਆ ਕੀ ਹੈ? ਮੈਂ ਤੇ ਅੱਜ ਤੱਕ ਤੁਹਾਡੀ ਪਸੰਦ ਦੀ ਨੌਕਰੀ ਵੀ ਨਹੀਂ ਲੱਭੀ। ਨਹੀਂ ਪੁੱਤਰ, ਸਾਡੇ ਲਈ ਤੂੰ ਇੰਝ ਹੀ ਠੀਕ ਹੈ, ਜੋ ਤੈਨੂੰ ਅੱਲਾ ਨੇ ਦਿੱਤਾ ਉਹ ਨੌਕਰੀ 'ਚ ਨਹੀਂ ਹੈ, ਤੂੰ ਤੇ ਸਾਨੂੰ ਜ਼ਿੰਦਗੀ ਦੀ ਅਗਲੀ ਸੀਟ ਤੇ ਬਿਠਾ ਦਿੱਤਾ। ਤੇਰੀ ਭੈਣ ਦਾ ਰਿਸ਼ਤਾ ਵੀ ਸੋਹਣੇ ਰੱਬ ਨੇ ਲਵਾ ਦਿੱਤਾ, ਅਸੀਂ ਮੁੰਡਾ ਪਸੰਦ ਕਰ ਲਿਆ, ਬੜਾ ਹੀ ਚੰਗਾ ਮੁੰਡਾ ਹੈ, ਹਾਸ਼ਮ ਨਾ ਹੈ ਉਹਦਾ। ਸੱਚ ਹੈ ਭਾਜੀ? ਉਹ ਤੇ ਨਾ ਇੱਕ ਦੋ ਦਿਨਾਂ 'ਚ ਤੇਰੇ ਸਟੋਰ 'ਤੇ ਤੈਨੂੰ ਮਿਲਣਾ ਚਾਹੇਗਾ, ਖਿਆਲ ਰੱਖੀ। ਅੱਛਾ ਬਾਜੀ, ਜੀ ਸਰ। ਬੜੇ ਠਾਠ ਨੇ, ਕੀ ਕਰਦੇ ਹੋ ਇੱਥੇ ਅਤੇ ਕੀ ਲੱਭਿਆ ਤੁਹਾਨੂੰ ਨੌਕਰੀ ਛੱਡ ਕੇ? ਸ਼ੁਕਰ ਹੈ ਖੁਦਾ ਦਾ, ਉਹਨੇ ਦਿੱਤਾ ਹੀ ਬੜਾ, ਸੋਚਿਆ ਕਿ ਸਟੋਰੀ ਪਾ ਲਿੱਤਾ ਜਾਵੇ। ਸ਼ੁਕਰ ਹੈ ਮੇਰੇ ਪਰਵਰਦਿਗਾਰ ਦਾ, ਬੜਾ ਠੀਕ ਠਾਕ ਚੱਲ ਰਿਹਾ। ਖਾਵਰ ਸਾਹਿਬ, ਦੋਸਤੀਆਂ ਕੰਮ ਤੋਂ ਬਾਅਦ ਨਿਭਾਈ ਦੀਆਂ ਨੇ, ਮੈਂ ਇਸੇ ਵਾਸਤੇ ਪੜ੍ਹੇ ਲਿਖੇ ਮੁੰਡਿਆਂ ਨੂੰ ਕੰਮ 'ਤੇ ਰੱਖਣ ਦੇ ਖਿਲਾਫ ਹਾਂ, ਕਿ ਉਹਨਾਂ ਦੇ ਕਲਾਸ ਫੈਲੋ ਹੀ ਨਹੀਂ ਮੁੱਕਦੇ। ਇਹ ਤਾਂ ਵੱਡੇ ਭਾਈਏ ਦੀ ਮਿਹਰਬਾਨੀ ਹੈ ਜਿਹੜਾ ਬੜੀਆਂ ਤਾਰੀਫਾਂ ਕਰਦਾ ਸੀ ਕਿ ਮੁੰਡਾ ਬੜਾ ਸਮਝਦਾਰ ਹੈ, ਬੜਾ ਪੜ੍ਹਿਆ ਲਿਖਿਆ। ਤੂੰ ਚੱਲ ਮੇਰੇ ਨਾਲ, ਚੱਲ ਇੱਥੋਂ। ਨਹੀਂ ਸਰ, ਮੈਂ ਇੱਥੇ ਠੀਕ ਹਾਂ। ਅੱਜ ਦੇ ਦੌਰ 'ਚ ਤੇਰੇ ਵਰਗੇ ਮੁੰਡੇ ਵੀ ਹੁੰਦੇ ਨੇ, ਮੈਂ ਤਾਂ ਸੋਚ ਵੀ ਨਹੀਂ ਸੀ ਸਕਦਾ, ਪਰ ਹੁਣ ਮੈਂ ਤੈਨੂੰ ਇੱਥੇ ਨਹੀਂ ਰਹਿਣ ਦਿਆਂਗਾ, ਤੂੰ ਚੱਲ ਮੇਰੇ ਨਾਲ। ਸਾਡੀ ਕੰਪਨੀ 'ਚ ਇੱਕ ਸੀਟ ਖਾਲੀ ਹੈ ਅਤੇ ਮੈਂ ਚਾਹੁੰਦਾ ਵਾਂ ਕਿ ਤੂੰ ਸਾਡੇ ਨਾਲ ਕੰਮ ਕਰੇ। ਸਰ ਜੀ, ਤੁਸੀਂ ਤਾਂ ਮੈਨੂੰ ਆਪਣਾ ਇਹਸਾਨਮੰਦ ਕਰ ਲਿਆ। ਉਹ ਯਾਰ, ਯਾਰਾਂ 'ਤੇ ਇਹਸਾਨ ਨਹੀਂ ਕਰਦੇ, ਚਲਾ ਮੇਰੇ ਨਾਲ। ਸਰ ਜੀ, ਮੈਂ ਨੌਕਰੀ ਛੱਡ ਰਿਹਾ। ਨੌਕਰੀ ਛੱਡ ਕੇ ਜਾ ਰਿਹਾ? ਪਰ ਉਹ ਕਿਉਂ? ਉਹ ਇਸ ਲਈ ਕਿ ਤੁਹਾਨੂੰ ਪੜ੍ਹੇ ਲਿਖੇ ਲੋਕਾਂ ਦੀ ਜ਼ਰੂਰਤ ਨਹੀਂ ਹੈ। ਉਹ ਖਾਬਰ ਸਾਹਿਬ, ਉਹ ਤਾਂ ਮੈਂ ਮਜ਼ਾਕ ਕਰ ਰਿਹਾ ਸਾਂ। ਪਰ ਮੈਂ ਮਜ਼ਾਕ ਨਹੀਂ ਕਰ ਰਿਹਾ। ਖੁਦਾ ਹਾਫਿਜ਼।
तो जनाब हूँ पूछ लो बो ना की है तोड़ा पहले ना दसा या सल्यूट करा की मतलब मैं कुछ समझिया नहीं वो असली के ऑफिस से वेट भी तुसी मेरे तो उच्ची पोस्ट से लगना तो मैं सोचा कि हुणे ही प्रैक्टिस कर लवां तुहानू सल्यूट करन दी तुसी कोई गुनाह नहीं कीता एक चंगा काम ही कीता है ते दच डरन वाली केड़ी गल है हेलो जनाब कितने गवाच गए हो हाँ हाँ बस एवं सर भैन की गल याद आ गई सी तुसी समीना की गल कर रहे तुसी समीना नू किवें जानते मेरा नाम हाशिम अच्छा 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 मेरी जान तू वाकई सोचा मैं